बिस्मिल्लाहिर्रहमानिर्रहीम। ਤੁਹਾਡਾ ਭਰਾ ਬਸ਼ੀਰਾ ਨਵੀਂ ਵੀਡੀਓ 'ਚ ਹਾਜ਼ਰ ਹੋਇਆ ਤੇ ਅਗਲੇ ਦਿਨ ਇੱਕ ਵੀਡੀਓ ਸੈਂਡ ਕੀਤੀ ਸੀ ਤੇ ਤੁਹਾਨੂੰ ਦੱਸਿਆ ਸੀ ਕਿ ਨਵੀਂ ਵੀਡੀਓ ਇਨਸ਼ਾਅੱਲਾ ਲੈ ਕਰੋਂਦੇ ਤਾਂ ਮੈਂ ਹੋਰ ਸੱਟਾਂ ਆਦੇ ਭਰਾਵਾਂ ਵਾਸਤੇ ਇੱਕ ਨਵਾਂ ਨੁਸਖਾ ਤਿਆਰ ਕੀਤਾ ਜਗਾੜ, ਜਿਹਨੂੰ ਆਂਦੇ ਨੇ ਜਗਾੜ। ਜਿਸ ਭਾਈ ਦੇ ਮੇਰੇ ਦੇ ਠੰਡਾ ਤੱਤਾ ਪਾਣੀ ਪੀ ਲਿਆ, ਆਂਦੇ ਨੇ ਗਲਾ ਬਹਿ ਗਿਆ, ਕਾਲਾ ਨਮਕ ਲੈ ਲੈਣਾ ਡਾਲੀ ਵਾਲਾ, ਉਹਨੂੰ ਪਾਣੀ 'ਚ ਸਿੱਟ ਤੇ 3-4 ਬਾਲੇ ਦਵਾਉਣੇ ਨੇ। बाले दवा के फिर उन्हें गरारे करने ने। इंशाअल्लाह 2-3 दफा कर लवे, अल्लाह के हुक्म नाल अल्लाह ताला शफा देगा। अगर मेरे भरावां दा तुहाडा काम है लाइक करना, इंशाअल्लाह मैं नवीं तो नवीं वीडियो तुहानूं डेली सेंड कीता कर। जगाड़ राय बशीरा ट्रिकी